ਹੈਲੋ ਗਾਇਜ਼, ਮੇਰਾ ਨਾਮ ਹੈ ਸੁਖ ਐਂਡ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਹੀ YouTube ਚੈਨਲ ਸੁਖ ਸੋਨੀ ਦੇ ਵਿੱਚ ਸਵਾਗਤ ਹੈ। ਦੋਸਤੋ, ਅੱਜ ਮੈਂ ਤੁਹਾਨੂੰ ਦੋ ਇਹੋ ਜਿਹੀਆਂ ਸੈਟਿੰਗ ਦੱਸੂਗਾ ਜਿਸ ਨਾਲ ਤੁਹਾਡਾ ਚੈਨਲ 100% ਗਰੋ ਹੋਏਗਾ। ਤੇ ਸੋ ਵੀਡੀਓ ਨੂੰ ਲਾਸਟ ਤੱਕ ਦੇਖਦੇ ਰਹਿਣਾ। ਸੋ ਗਾਇਜ਼, ਆਪਾਂ ਪਹਿਲਾਂ ਗੱਲ ਕਰਦੇ ਹਾਂ ਬ੍ਰਾਂਡ ਦੀ। ਜੇ ਦੇਖਿਆ ਜਾਵੇ ਤਾਂ ਖਾਣ ਵਾਲੀਆਂ ਚੀਜ਼ਾਂ, ਪਹਿਨਣ ਨੂੰ ਕੱਪੜੇ ਵਗੈਰਾ ਵਗੈਰਾ ਇਹ ਬ੍ਰਾਂਡ ਦੀਆਂ ਹੀ ਆਉਂਦੀਆਂ ਹਨ। ਤੇ ਇਹ ਬ੍ਰਾਂਡ ਵੀ ਕਿਸੇ ਬੰਦੇ ਨਹੀਂ ਬਣਾਇਆ ਹੁੰਦਾ। ਸੋ ਆਪਾਂ YouTube ਦੀ ਗੱਲ ਕਰੀਏ ਤਾਂ ਤੁਸੀਂ ਵੀ ਆਪਣੇ ਚੈਨਲ 'ਤੇ ਆਪਣਾ ਬ੍ਰਾਂਡ ਜਾਂ ਲੋਗੋ ਲਗਾ ਸਕਦੇ ਹੋ। ਤੇ ਇਸ ਲਈ ਆਪਾਂ ਨੂੰ ਜਾਣਾ ਪਵੇਗਾ ਆਪਣੀ ਮੋਬਾਈਲ ਦੀ ਸਕਰੀਨ ਤੇ। ਸੋ ਗਾਇਸ, ਸਭ ਤੋਂ ਪਹਿਲਾਂ ਤੁਹਾਨੂੰ ਜਾਣਾ ਪਏਗਾ ਆਪਣੇ YouTube ਚੈਨਲ ਤੇ ਐਂਡ ਤੁਹਾਨੂੰ ਉੱਥੇ ਬ੍ਰਾਂਡਿੰਗ ਦੀ ਆਪਸ਼ਨ ਮਿਲੇਗੀ। ਉੱਥੇ ਆਪਦਾ ਤੁਸੀਂ ਆਪਦਾ ਲੋਗੋ ਜਾਂ ਕੋਈ ਵੀ ਡਾਊਨਲੋਡ ਕਰਕੇ ਉੱਥੇ ਲੋਗੋ ਲਗਾ ਸਕਦੇ ਹੋ। ਤੇ ਇਹਦੇ ਤੇ ਤੁਹਾਨੂੰ ਬੈਨੀਫਿਟ ਤੁਹਾਨੂੰ ਇਹ ਮਿਲਣਗੇ ਕਿ ਕੋਈ ਵੀ ਬੰਦਾ ਜਾਂ ਬੰਦੀ ਤੁਹਾਡੀ ਕੋਈ ਵੀਡੀਓ ਦੇਖ ਰਿਹਾ ਤੇ ਜਾਂ ਲੈਪਟਾਪ ਜਾਂ ਕੰਪਿਊਟਰ 'ਤੇ ਤੁਹਾਡੀ ਕੋਈ ਵੀ ਵੀਡੀਓ ਦੇਖ ਰਿਹਾ, ਜੇ ਉਹਨੂੰ ਵੀਡੀਓ ਚੰਗੀ ਲੱਗਦੀ ਹੈ ਤੇ ਜ਼ਿਆਦਾਤਰ ਚਾਂਸ ਇਹੀ ਹੁੰਦੇ ਆ ਕਿ ਉਹ ਤੁਹਾਡਾ ਚੈਨਲ ਨੂੰ ਜੋ ਹੈ ਉੱਥੇ ਲੋਗੋ 'ਤੇ ਕਲਿੱਕ ਕਰਕੇ ਤੁਹਾਡੇ ਚੈਨਲ ਨੂੰ ਉਹ ਸਬਸਕ੍ਰਾਈਬ ਕਰ ਲੇ। ਹੁਣ ਆਪਾਂ ਚੱਲਦੇ ਹਾਂ ਨੈਕਸਟ ਵਾਲੀ ਸੈਟਿੰਗ 'ਤੇ, ਜੋ ਕਿ ਬਹੁਤ ਇੰਪੋਰਟੈਂਟ ਹੈ। ਜ਼ਿਆਦਾਤਰ ਕ੍ਰੀਏਟਰ ਲੋਕ ਇਹਨਾਂ ਨੂੰ ਇਗਨੋਰ ਕਰ ਦਿੰਦੇ ਨੇ। ਸੋ ਤੁਸੀਂ ਵੀਡੀਓ ਨੂੰ ਅਪਲੋਡ ਕਰਦੇ ਟਾਈਮ ਵੀਡੀਓ ਟੈਗ ਲਗਾਉਂਦੇ ਹੋ ਐਂਡ ਜ਼ਿਆਦਾਤਰ ਕ੍ਰੀਏਟਰ ਚੈਨਲ ਟੈਗ ਨੂੰ ਇਗਨੋਰ ਕਰ ਦਿੰਦੇ ਨੇ। ਐਂਡ ਇਹ ਟੈਗ ਜਿਸ ਕੈਟਾਗਰੀ ਦਾ ਤੁਹਾਡਾ ਚੈਨਲ ਹੈ ਉਸ ਬੇਸ 'ਤੇ ਹੀ ਤੁਸੀਂ ਚੈਨਲ ਟੈਗ ਲਗਾ ਸਕਦੇ ਹੋ। ਜਿਸ ਚੈਨਲ ਟੈਗ ਲਗਾਉਣ ਲਈ ਤੁਹਾਨੂੰ ਪਹਿਲਾਂ ਐਡਵਾਂਸ ਸੈਟਿੰਗ 'ਤੇ ਜਾਣਾ ਪਏਗਾ ਐਂਡ ਦੈਨ ਤੁਸੀਂ ਆਪਣਾ ਚੈਨਲ ਉੱਥੇ ਚੈਨਲ ਕੀਵਰਡ ਜਾਂ ਟੈਗ ਲਗਾ ਸਕਦੇ ਹੋ, ਜਿਸ ਨਾਲ ਤੁਹਾਡਾ ਚੈਨਲ 100% ਗਰੋ ਹੋਏਗਾ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਨਾ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ। ਤੇ ਸੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਬਾਏ ਬਾਏ।